ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੀਮਾ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਲਓ ਜੀ, ਪਿੰਡ ਆ ਮੋਹਣ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ ਪੂਰੇ ਕਮਾਲ ਦੀਆਂ। ਇੱਕ ਤੋਕੜ ਗੱਬਨ ਚੈੱਕ ਪਾਸ ਹੈ ਤੇ ਇੱਕ ਤੋਕੜਿਆ। ਬਾਕੀ ਮੁੱਲ ਕਰਾ ਦੇਣੇ ਬਿਲਕੁਲ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਕਰਦੇ ਹਾਂ ਵੀਰ ਨਾਲ ਗੱਲਬਾਤ, ਲੈਣੇ ਇਹਨਾਂ ਦੀ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ ਠੀਕ ਠਾਕ ਜੀ, ਤੁਸੀਂ ਸੁਣਾਓ। ਤੇ ਪਹਿਲਾ ਮਾਲ ਫਿਰ? ਪਹਿਲਾ ਮਾਲ ਵੀਰ ਜੀ 1 ਘੰਟੇ 'ਚ ਵੇਚ ਗਿਆ ਜੀ। ਚਲੋ ਉਦੋਂ ਹੀ ਵੇਚ ਗਿਆ ਜੀ। ਵਧੀਆ ਹੋ ਗਿਆ। ਹਾਂਜੀ ਹਾਂਜੀ ਹਾਂਜੀ। ਤੇ ਦੱਸੋ ਨਾਮ ਐਡਰੈਸ? ਨਾਮ ਮੇਰਾ ਗੋਪੀ ਜੀ, ਹਾਂਜੀ। ਪਿੰਡ ਮੋਹਣ ਭੰਡਾਰੀਆਂ, ਹਾਂਜੀ। ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ। ਫੋਨ ਨੰਬਰ? ਫੋਨ ਨੰਬਰ ਹੈਗਾ ਜੀ 80548 ਹਾਂਜੀ 22906। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਦੋ ਅੱਜ ਫਿਰ ਨਾਗ? ਹਾਂਜੀ ਅੱਜ ਦੋ ਨਾਗ ਜੀ। ਠੀਕ ਹੈ ਜੀ। ਕਿਹੜੀ ਤੋਂ ਕਰੀ ਸਟਾਰਟ? ਉਹ ਪਹਿਲੇ ਨੰਬਰ ਤੋਂ ਕਰ ਲੈਣਾ। ਲਓ ਜੀ, ਤੇ ਇਹ ਤੋਕੜ ਜੇ? ਹਾਂਜੀ ਇਹ ਤੋਕੜ ਬੈਠ ਜੀ। ਠੀਕ ਆ, ਤੋਕੜ ਹੀ ਆ। ਹਾਂਜੀ, ਤੇ ਵੀਰ ਜੀ ਕਿੰਨਾ ਦੁੱਧ ਜੀ ਇਹਦੇ ਥੱਲੇ ਹੁਣ? ਦੁੱਧ ਦੇ ਥੱਲੇ ਹੈਗਾ 8 ਕਿਲੋ। ਠੀਕ ਹੈ ਜੀ। 7 ਦੀ ਗਾਰੰਟੀ 'ਚ ਫੁੱਲ। 7 ਦੀ ਗਾਰੰਟੀ? ਹਾਂਜੀ ਹਾਂਜੀ। ਤੇ ਤੋਰੀਏ ਵੀਰ ਜੀ ਇਹਨੂੰ? ਹਾਂਜੀ ਚਲੋ। ਲਓ ਜੀ, ਸੂਆ ਕੋਈ ਪਹਿਲਾ ਲਾਲੇ, ਦੂਜਾ ਲਾਲੇ, ਤੀਜਾ ਲਾਲੇ, ਇਹ ਤੋਕੜ ਹੀ ਆ। ਬਾਕੀ ਥਾਣ ਥੋੜੀ ਚੰਗਾ ਲੱਗਿਆ। ਥਣ ਥੁਣ ਇਹਨੂੰ ਚੰਗਾ ਲੱਗਾ ਆ। ਲਓ ਜੀ, ਹੈ ਪੂਰੇ ਕਮਾਲ ਦੀ ਆ। ਲੈ ਆਓ ਜੀ। ਜੀ ਥਣ ਲੇਵੇ ਦੀ ਪੂਰੀ ਸਾਫ਼ ਹੈ ਜਿੰਨੀ ਵੀ ਹੈਗੀ ਆ। ਹਾਂਜੀ। ਵੀ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਵਿਖਾ ਦਿੰਦੇ ਆ। ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਆ। ਤੇ ਵੀਰ ਜੀ ਮੁੱਲ ਇਹਦਾ ਕਿੰਨਾ ਜੀ? ਵੀਰ ਜੀ ਮੁੱਲ 17000। 17000? ਹਾਂਜੀ ਜਾਇਜ਼ ਹੀ ਕਰੀਏ। ਹਾਂ ਨਾ 15 ਦੀ ਦੇ ਦਾਂਗੇ। 14000 ਦੀ ਦੇ ਦਈਏ। ਦੇ ਦਾਂਗੇ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਅੱਗੇ ਆ ਗਈ ਜੀ ਵੀਰ ਜੀ? ਹਾਂਜੀ ਇਹ ਤੀਜਾ ਸੂਏ ਸੁਣੀ ਜੇ। ਅੱਛਾ, ਤੀਜੇ ਸੂਏ? ਹਾਂਜੀ ਤੇ 11 ਕਿਲੋ ਦੁੱਧ ਹੈ, 10 ਦੀ ਗਾਰੰਟੀ ਹੈ। ਠੀਕ ਹੈ ਜੀ। ਹਾਂਜੀ ਤੇ 5.5 ਮਹੀਨਾ ਤੇ 6 ਮਹੀਨੇ ਦੀ ਗੱਭਣ ਜੇ। ਚੈੱਕ ਪਾਸ ਆ। ਠੀਕ ਹੈ ਵੀਰ ਜੀ। ਤੇ ਇਹਦੇ ਨਾਲ ਅਗਲੇ ਥਾਂ 'ਚ 4-5 ਧਾਰਾਂ ਘੱਟ ਜੀ। ਠੀਕ ਹੈ। ਹਾਂਜੀ ਹਾਂਜੀ। ਲਓ ਜੀ ਵੀਰ ਜੀ, ਅਗਲੇ ਥਾਂ 'ਚ। ਹਾਂਜੀ ਅਗਲੇ ਥਾਂ 'ਚ। ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਤੋਰੀਏ ਵੀਰ ਜੀ ਇਹਨੂੰ। ਹਾਂਜੀ ਕਿਉਂਕਿ ਚਲੋ ਜਿਹੜੀ 10 ਕੇ ਚੀਜ਼ ਦੇਣੀ ਨਾ, ਸਾਰੇ ਭਰਾਵਾਂ ਨੂੰ ਦੱਸ ਕੇ ਦੋ। ਇਹੋ ਬੇਨਤੀ ਕਰੀਦੀ ਆ ਵੀ 10 ਕੇ ਚੀਜ਼ ਵਿੱਚ ਵੱਡੀ ਵੈੜ ਹੈ, 28-29 ਕਿਲੋ ਦਾ ਰਿਕਾਰਡ ਹੈ ਵੈੜ ਦਾ। ਠੀਕ ਹੈ ਜੀ। ਹਾਂਜੀ ਹੈ ਫੁੱਲ ਕੱਦ ਕਾਠ ਵਾਲੀ ਆ। ਵੱਡੀ ਵੈੜ ਹੈ। ਲੈ ਆਓ ਵੀਰ ਜੀ, ਥਣ ਥੁਣ ਵੇਖ ਸਕਦੇ ਜੀ, ਚੰਗਾ ਲੱਗਾ ਜੀ ਇਹਨੂੰ। ਲੈ ਆਓ ਵੀਰ ਜੀ, ਲੈ ਆਓ। ਬਾਕੀ ਹੈ ਫੁੱਲ ਕੱਦ ਕਾਠ ਵਾਲੀ ਆ। ਵੱਡੀ ਵੈੜ ਜੀ। ਬਾਕੀ ਲੋ ਥਣ ਤੁਹਾਨੂੰ ਦੂਜੇ ਬੰਨੇ ਤੋਂ ਇੱਕ ਵਾਰੀ ਵਿਖਾ ਦੇਣਾ। ਲਓ ਜੀ ਵੀਰ ਜੀ, ਥਣ ਥੁਣ ਚੈੱਕ ਕਰ ਸਕਦੇ ਜੀ ਲਾਗੇ ਤੋਂ। ਇੱਕ ਥਣ 'ਚੋਂ ਥੋੜ੍ਹੀਆਂ ਪਰਲੇ 'ਚੋਂ ਧਾਰਾਂ ਘੱਟ। ਹਾਂਜੀ ਘੱਟ ਜੀ। ਠੀਕ ਹੈ ਵੀਰ ਜੀ। ਹਾਂਜੀ ਤੇ ਇਹਦਾ ਮੁੱਲ ਕਿੰਨਾ ਕਰ ਦਈਏ? ਮੁੱਲ 43000। ਨਹੀਂ, ਜਾਇਜ਼ ਹੀ ਕਰੀਏ, ਦੇਣ ਲੈਣ ਵਾਲਾ ਜੀ। ਦੋ ਛੱਡ ਦੀ। ਕਿੰਨੇ 'ਚੋਂ? 43 ਚ। ਉਹਨੇ ਜਾਇਜ਼ ਹੀ ਕਰੀਏ, 40 ਤੋਂ ਅੰਦਰ ਕਰ ਦਈਏ ਇਹਨੂੰ। ਚਲੋ ਕਰਦੇ ਨੇ। ਤੁਸੀਂ ਦੱਸੋ ਚੀਮਾ ਸਾਹਿਬ, ਤੁਹਾਡਾ ਮਾਨ ਤੁਹਾਨੂੰ ਫੁੱਲ ਕਰਾਂਗੇ। ਕਿੰਨੇ ਦੀ ਕਰੀਏ? ਚਲੋ 1000 ਅੰਦਰ ਕਰ। 1000 ਹੋਰ ਕਰ ਦਈਏ ਮੈਂ ਦੇਣਾ ਫਿਰ। ਚਲੋ ਕਰ ਦਾਂਗੇ, ਪੂਰੇ 38000 ਦੀ ਦਵਾਂਗੇ। ਠੀਕ ਹੈ। ਬਾਕੀ ਚਲੋ ਦੁੱਧ ਦੇ ਹਿਸਾਬ ਨਾਲ ਤਾਂ ਠੀਕ ਹੀ ਆ, ਹਾਂਜੀ ਹਾਂਜੀ ਕਿਉਂਕਿ ਦੁੱਧ ਹੋਣਾ ਗਾਂ ਵੀ ਇਹਨੇ ਚੰਗਾ ਚਵਾਏ ਨਾ ਸੂਟ ਹਾਂਜੀ ਕੇ। ਹਾਂਜੀ ਹਾਂਜੀ। ਠੀਕ ਹੈ ਨਾ? ਵੱਡੀ ਗਾਂ ਤਿਆਰ ਹੋ ਗਈ। ਗਾਂ ਵੀ 70-75000 ਦੀ ਵੈੜ ਹੈਗੀ ਆ। ਹਾਂ ਹਾਂਜੀ ਹਾਂਜੀ। ਬਾਕੀ ਚਲੋ ਦੁੱਧ ਦੇ ਹਿਸਾਬ ਨਾਲ ਸੂਈਆਂ ਜਿਨ੍ਹਾਂ ਦੇ ਹੋਣੀ ਆ ਦੁੱਧ। ਨਹੀਂ ਨਹੀਂ, ਹੁਣ ਸੂਈਆਂ ਜਿਹਨਾਂ ਦਾ ਹੁਣ ਜੇ ਦੁੱਧ ਵਾਧੂ ਹੀ ਨੇ। ਹਾਂਜੀ ਹਾਂਜੀ, ਕਿਉਂਕਿ ਹੈ ਚੰਗੇ ਕੱਦ ਕਾਠ ਵਾਲੀ ਆ। ਹਾਂ ਵੱਡੀ ਵੈੜ ਜੀ। ਤੇ ਬਾਕੀ ਤੋਕੜ ਉਹ ਵੀ ਆਪਣੇ ਥਾਂ ਚਲੋ ਵਧੀਆ ਆ। ਠੀਕ ਹੈ ਨਾ? ਬਾਕੀ ਚਲੋ ਕੋਈ ਵੀ ਭਰਾ ਇੱਥੋਂ ਹੀ ਚੋਚਵਾ ਲਵੇ, ਤਸੱਲੀ ਕਰ ਲੈ। ਤਸੱਲੀ ਕਰਾ ਕੇ ਚੈੱਕ ਪਾਸ ਆਪਣੀ ਕਰਾ ਕੇ ਖੜੇ। ਹਾਂ, ਇੱਥੋਂ ਹੀ ਆਪਣੀ ਚੈੱਕ ਪਾਸ ਕਰਾ ਲੈ। ਇੱਥੋਂ ਕਰਾ ਕੇ ਖੜੇ। ਹਾਂ, ਕਿਉਂਕਿ ਮਗਰੋਂ ਜਿਹੜਾ ਆਪਾਂ ਲਾਮਾ ਦੇਣਾ ਉਧਰੋਂ ਚੰਗਾ ਇੱਥੇ ਜੋ ਵੀ ਚੋਚਵਾ ਕੇ ਤਸੱਲੀ ਕਰ ਲੈਣ ਭਰਾ। ਹਾਂਜੀ ਹਾਂਜੀ। ਬਾਕੀ ਚਲੋ ਹੈ ਦੋਵੇਂ ਚੰਗੀਆਂ ਸਾਫ ਸੁਥਰੀਆਂ ਆ। ਹਾਂਜੀ ਬਾਕੀ ਚਲੋ ਠੀਕ ਹੈ ਵੀਰ ਜੀ। ਠੀਕ ਜੀ।